ਵਾ ਢੱਲਾ ਪੜਾ ਦੀ ਫੈਸਲਾਬਾਦ ਆ ਕੇ ਖੜਾ ਵਾ ਜੇ ਹੁਣ ਆਪਾਂ ਨਾ ਨਹਾਉਣ ਨੂੰ ਲੱਗੇ ਹਾਂ ਅਤੇ ਕੱਪੜੇ ਕੁਪੜੇ ਇਸਤਰੀ ਕਰਨ ਲੱਗੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰਾ ਸਿਸਟਮ ਸੁਸਟਮ ਅਤੇ ਫਿਰ ਆਪਾਂ ਨਹਾ ਕੇ ਜਾਵਾਂਗੇ ਮਲਕਪੁਰੇ ਆਪਣੇ। ਓਕੇ ਸੋ ਗਿਆ ਸਾਰਿਆਂ ਨੂੰ, ਹੁਣ ਆਪਾਂ ਨਹਾਉਣ ਲੱਗੇ ਹਾਂ। ਹਾਂ ਪੁੱਤਰੀ, ਆ ਪੁੱਤਰੀ ਇੱਕ ਆਏ ਹਾਂ ਕਿਆ, ਸਲਾਮ ਵਾਲੇਕੁਮ ਕਿਆ, ਸਲਾਮ ਵਾਲੇਕੁਮ। ਓਕੇ ਹੁਣ ਆਪਾਂ ਨਹਾਉਂਦੇ ਹਾਂ ਜੀ, ਕੱਪੜੇ ਇਸਤਰੀ ਕਰਦੇ ਹਾਂ। ਬੰਦਾ ਤੁਹਾਡਾ ਵੀਰ ਅਦੇਲ ਫੈਸਲਾਬਾਦ ਆਇਆ ਇੱਥੇ ਸਾਡੇ ਲਾਇਲਪੁਰ ਨੂੰ ਕਹਿੰਦੇ ਆ ਕਿ ਸੂਟ ਸ਼ੂਟ ਇਸਤਰੀ ਕਰ ਰਿਹਾ ਵਾ, ਕੱਪੜੇ ਗੰਦੇ ਹੋ ਗਏ ਸੀਗੇ, ਓਏ ਹੋਏ ਹੋਏ, ਬਾਅਦ ਬਾਸ ਨੇ ਤਾਂ ਫੜ ਕੇ ਨਾ ਬੰਦੇ ਦਾ ਕੀਮਾ ਘਰ ਨੂੰ ਵੀ ਫੜ ਕੇ ਤੋਂ ਰੋਜ਼ਾ ਰੱਖਿਆ ਹੋਵੇ, ਮੂੰਹ ਤਾਂ ਨਹੀਂ ਦਿਲ ਬਾਹਰ ਹੋਣ ਗਈ, ਉਹ ਬਾਸ ਨੇ ਬ੍ਰੇਕ ਲਾਈ, ਆ ਵਧੀਆ ਕਿਤੇ ਬੋਲ ਮੇਰਾ ਅਗਲੇ ਸੀਟ 'ਤੇ। ਮੁੰਡੀ ਕਹਿੰਦੀ ਭਾਈ ਕੀ ਹੋਇਆ ਵਾ, ਕਿਉਂਕਿ ਹੋਇਆ ਕੋਈ ਨਹੀਂ, ਪੁੱਛਾਂ ਸੀ ਅੱਖ ਲੱਗ ਗਈ ਸੀ, ਹੁਣ ਇਸਤਰੀ ਕਰਦਾ ਪਿਆ ਸੂਟ, ਇਸਤਰੀ ਸੂਟ ਕਰਕੇ ਆਪਾਂ ਜਾਵਾਂਗੇ ਮਲਕਪੁਰੇ, ਮਲਕਪੁਰੇ ਜਾਵਾਂਗੇ ਮੀਆਂ ਮੀਆਂ ਬਣ ਕੇ ਹੈ, ਔਰ ਸਲਮਾਨ ਖਾਨ ਬਣ ਕੇ ਜਾਵਾਂਗੇ ਸੂਟ ਪਾ ਕੇ ਇਸਤਰੀ ਕਰਕੇ। ਕਿਆ ਸੂਟ ਹੋ ਗਿਆ ਸੀ ਯਾਰ ਉਹ ਗੰਦਾ, ਨਾਲੇ ਤੁਹਾਨੂੰ ਪਤਾ ਹੀ ਆ ਸਫ਼ਰ ਦੇ ਵਿੱਚ ਸੂਟ ਦਾ ਨਾ ਆ ਕੇ ਲਾਉਣਾ ਚਾਹੀਦਾ ਵਾ, ਫਿਰ ਉਹ ਸੂਟ ਇਸਤਰੀ ਕਰ ਦਿੰਦੇ ਹਾਂ, ਫਿਰ ਇਹ ਪਾ ਕੇ ਜਾਵਾਂਗੇ ਆਪਾਂ ਮਲਕਪੁਰ। ਹਾਂਜੀ ਦੋਸਤੋ, ਆਪਾਂ ਨਹਾ ਨੂ ਲਿਆ ਵਾ, ਕੱਪੜੇ ਕੁੱਪੜੇ ਛੁੱਪੜੇ ਪਾ ਲਏ ਆ, ਬਾਬੂ ਬਣ ਗਏ ਹਾਂ ਜੀ, ਅਤੇ ਅੱਜ ਦਾ ਮੌਸਮ ਵੀ ਬੜਾ ਗਰਮ ਸੀਗਾ ਅਤੇ ਸਫ਼ਰ ਸੁਫ਼ਰ ਵੀ ਕੀਤਾ ਸੀ ਬੱਸ ਦੇ ਵਿੱਚ, ਅਤੇ ਆ ਕੇ ਪਹੁੰਚ ਗਏ ਹਾਂ ਜੀ, ਨਹਾ ਨੂ ਵੀ ਲਿਆ ਵਾ, ਕੱਪੜੇ ਛੁੱਪੜੇ ਵੀ ਪਾ ਲਏ ਆ, ਅਤੇ ਅੱਲਾ ਖੈਰ ਕਰੇ, ਹੁਣ ਆਪਾਂ ਥੋੜ੍ਹੀ ਦੇਰ ਨਮਾਜ਼ ਪੜ੍ਹ ਜਾਣੀ ਆ, ਨਮਾਜ਼ ਨਮੂਜ਼ ਪੜ੍ਹ ਕੇ ਦੁਆ ਸ਼ਵਾ ਕਰਾਂਗੇ ਜੀ, ਅੱਲਾ ਖੈਰ ਕਰੇ, ਅਤੇ ਬਾਕੀ ਆਪਾਂ ਰਾਤ ਨੂੰ ਕਿਤੇ ਉਹਨਾਂ ਆਪਣਾ ਵੀ ਘੁੰਮਣ ਛੁੰਮਣ ਜਾਵਾਂਗੇ ਕੱਲ੍ਹ ਨੂੰ, ਅਤੇ ਇੰਜੋਏ ਮਾਹੌਲ ਕਰਦੇ ਪਏ ਹਾਂ ਫਿਲਹਾਲ, ਇੱਥੇ ਆਏ ਹਾਂ, ਬੱਸ ਨੇ ਬੜਾ ਦੇਰ ਲਾਈ, ਡਬਲ ਡਬਲ ਬੱਸ ਬਦਲੀ ਅਤੇ ਫਿਰ ਆਏ ਇੱਥੇ ਪਹੁੰਚੇ ਹਾਂ, ਅਤੇ ਮਾਹੌਲ ਸਹੀ ਹੈ ਜੀ, ਅਤੇ ਹੁਣ ਮੋਟਰਸਾਈਕਲ 'ਤੇ ਜਾਣਾ ਸੀਗਾ ਪਿੰਡ, ਅਤੇ ਉਹ ਕਹਿੰਦੇ ਹੁਣ ਸ਼ਾਮਾਂ ਨੂੰ ਜਾਵਾਂਗੇ ਜੀ, ਸ਼ਾਮਾਂ ਨੂੰ ਜਾਵਾਂਗੇ ਰੋਜ਼ਾ ਖੋਲ੍ਹ ਗਏ ਉੱਥੇ। ਤੋ ਹੁਣ ਆਪਾਂ ਨਾ ਨਹਾ ਨੂ ਕੇ ਬਾਹਰ ਆ ਗਏ ਹਾਂ ਮਾੜਾ ਜਿਹਾ, ਅਤੇ ਆ ਗੱਟੀ ਆ ਫੈਸਲਾਬਾਦ ਦਾ ਪਿੰਡ ਖਾਲਸ ਗੱਟੀ, ਤੁਹਾਨੂੰ ਆਸੇ ਪਾਸੇ ਦਿਖਾ ਦਈਏ, ਗਰਾਊਂਡ ਵਾ ਨਾਲ ਹੀ ਬਣਿਆ ਖੜਾ, ਅਤੇ ਇਹਦੇ ਅੱਗੇ ਪਿੱਛੇ ਆ ਦਰਖਤ ਲੱਗੇ ਖੜੇ ਆ, ਅਤੇ ਇੱਥੇ ਰੁਜਵਾਇਆ ਵੀ ਆ, ਤੁਹਾਨੂੰ ਦਿਖਾਉਂਦਾ ਮੈਂ ਨਿਕਾਇਆ ਖਾਲਾ, ਜਿਹਨੂੰ ਆਪਾਂ ਕਹਿੰਦੇ ਖਾਲਾ ਵੀ, ਰੁਜਵਾਇਆ ਵੀ ਅਤੇ ਸੂਬਾ ਵੀ, ਇੱਥੇ ਜੀ ਵੇਖੋ ਇਹ ਆ ਮਤਲਬ ਉਹਦਾ ਪਿੰਡ ਫੈਸਲਾਬਾਦ ਦਾ ਗੱਟੀ ਪਿੰਡ ਜੀ। ਵੀਰੋ ਜਿੱਦਾਂ ਕਿ ਤੁਹਾਨੂੰ ਪਤਾ ਵਾ ਪਿੰਡ ਅਸੀਂ ਘੁੰਮਦੇ ਹਾਂ ਸ਼ਾਨੀ ਬਾਈ ਦੇ ਨਾਲ, ਅਤੇ ਅੱਜ ਪਿਆਸ ਪਿਊਸ ਵੀ ਲੱਗਾ ਖੜਾ ਵਾ, ਅਤੇ ਫੈਸਲਾਬਾਦ ਦਾ ਸਾਨੂੰ ਘੁੰਮਾ ਰਿਹਾ ਵਾ ਪਿੰਡ, ਅਤੇ ਇਹਦੇ ਨਾਲ ਤੁਰ ਫਿਰਨੇ ਆ, ਛਿੜਮ ਆ ਰਹੀ ਆ ਵਿੱਚ ਵਿੱਚ ਇਹਨੂੰ, ਇੱਧਰ ਉਹ ਖਾ ਲਈ ਯਾਰ, ਟੈਨਸ਼ਨ ਨਾ ਲੈ, ਕੈਮਰੇ 'ਚ ਆ ਜਾਓ ਹੈ, ਆਹ ਆਪਣੀ ਲੱਗੀ ਖੜੀ ਆ ਰਹੀ, ਲੂਸਨ ਲੱਗਾ ਖੜਾ ਸਾਰਾ ਆਪਣਾ, ਨਹੀਂ ਯਾਨੀ ਕਿ ਫੈਸਲਾਬਾਦ ਕਿਸੇ ਪਿੰਡ ਦਾ ਲੱਗਾ ਖੜਾ ਵਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਰਿਐਲਿਟੀ ਵਲੌਗ, ਰੋਜ ਦੀ ਹਾਲਤ ਵਿੱਚ ਚੁੱਕੂਗਾ ਇਹ ਯਾਰ, ਹਾਂ ਜੁੱਗ ਮਾੜਾ ਆ, ਦੁਬਾਰਾ ਜੁੱਗ ਮੈਂ ਦੇਖਿਆ ਨਹੀਂ ਇਹ 'ਚ, ਚੱਲ ਖਾ ਚੁੱਕੇ ਇਹ, ਓਏ ਉਹ ਵੀਰ ਨੇ ਚੁੱਕ ਲਿਆ, ਵੀਰ ਨੇ ਚੁੱਕ ਲਿਆ, ਵੀਰੋ ਹੁਣ ਛਾਨੀ ਭਾਈ ਨੇ ਤਾਂ ਚੁੱਕਦਾ ਇੰਨਾ ਆ, ਅਤੇ ਹੁਣ ਮੈਂ ਚੁੱਕ ਕੇ ਦਿਖਾਉਂਦਾ ਤੁਹਾਨੂੰ, ਯਾ ਅੱਲਾ ਮਦਦ, ਨਹੀਂ ਚੁੱਕਿਆ ਯਾਰ ਆ ਵੀਰੋ, ਲੱਕ ਦੁਖਲਾ ਪਿਆ, ਓਕੇ ਹੋ ਗਿਆ ਜੀ, ਉਹ ਵੀ ਵੀਰ ਨੇ ਚੁੱਕ ਲਿਆ ਭਾਈ, ਵੀਰ ਜਿੱਤ ਗਿਆ, ਰੋਜ਼ੇ ਦੀ ਹਾਲਤ ਦੇ ਵਿੱਚ ਮੁੰਡੇ ਨੇ ਚੁੱਕਤਾ ਜੀ ਆ ਪੱਥਰ ਦਾ ਪੈਪ ਗਟਰਾਂ ਵਾਲਾ, ਅਤੇ ਬਾਕੀ ਵੀਰੋ ਤੁਹਾਨੂੰ ਪਿੰਡ ਪਿੰਡ ਲਾਈਫ ਰਿਐਲਿਟੀ ਦਿਖਾਈ ਦੀ ਆ, ਅਤੇ ਆਹ ਵਾ ਆਪਣਾ ਫੈਸਲਾਬਾਦ ਦਾ ਪਹਿਲਾ ਦਿਨ, ਅਤੇ ਬੱਸ ਨੇ ਤਾਂ ਭਾਈ ਲੰਬ ਕੱਢ ਛੱਡੀ ਸਾਡੀ, ਤੁਹਾਨੂੰ ਜਿੱਦਾਂ ਕਿ ਅੱਗੇ ਦੱਸਿਆ, ਆਹ ਇਸਤਰੀ ਉਸਤਰੀ ਕਰਕੇ ਕੱਪੜੇ ਕੁੱਪੜੇ ਪਾਏ ਆ, ਨਾ ਤੁਹਾਨੂੰ ਗਏ ਮੀਆਂ ਮੀਆਂ ਹੁਣ ਲੱਗਦੇ ਪਏ ਆ, ਅਤੇ ਆਸੇ ਪਾਸੇ ਵੀ ਆ ਕਲੋਨੀ ਨਵੀਂ ਕਿਸੇ ਨੇ ਕੱਟੀ ਖੜੀ ਆ, ਅਤੇ ਆਸੇ ਪਾਸੇ ਜੀ ਤੁਹਾਨੂੰ ਸਾਰੀ ਜ਼ਮੀਨ ਦੱਸ ਰਹੀ ਆ, ਬਾਕੀ ਨਾ ਜਿਹੜੇ ਜਨੂਬੀ ਪੰਜਾਬ ਦੇ ਵਿੱਚ ਨਾ ਮੇਰੇ ਖਿਆਲ ਨਾਲ ਜ਼ਿਆਦਾ ਜ਼ਮੀਨ ਆ ਵੀਰੋ, ਅਤੇ ਵੀਰੋ ਸਪੋਰਟ ਸਪੂਰਟ ਕਰੋ ਵੀਰ ਦੀ, ਤਾਂ ਕਿ ਫਿਰ ਤੁਹਾਨੂੰ ਨਾ ਬਿਹਤਰੀਨ ਮਾਹੌਲ ਅੱਛੇ ਕੰਟੈਂਟ ਵੀ ਕ੍ਰੀਏਟ ਹੋਣ, ਅਤੇ ਅਲਹਮਦੁਲਿਲਾ ਇਹ ਵੀ ਅੱਛੇ ਆ, ਬਾਕੀ ਲਵ ਵੀ ਹੋ ਗਿਆ ਭਰਾ ਨੂੰ, ਦੱਬ ਕੇ ਸਪੋਰਟ ਕਰੋ, ਇਹਦੇ ਨਾਲ ਆਪਣੀ ਵੀਡੀਓ ਖਤਮ ਹੁੰਦੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।